ਚ ਆਈ ਜਾਂਦਾ। ਕੰਮ ਤਿਆਰ ਕੇ ਲਈ ਪੜਨੇ ਨਾ ਹੋ ਰਿਹਾ ਕਾਠੀ ਦਾ ਇਹ ਅਸਲ ਮਾਸਟਰ ਇਹ ਨਹੀਂ ਉਹ ਕਹਿੰਦਾ ਨਾ ਟੋਪੀ ਵਾਲੇ ਬੜਾ ਆ ਗਿਆ ਕਿੰਨੇ ਲੈ ਕੇ ਜਾ ਲੋ ਤੁਹਾਡੀਆਂ ਤਾਂ ਬਹੁਤ ਅੱਖਾਂ ਫਿਰ ਦੇ ਲੱਗ ਗਿਆ ਜੀ ਬਤਾਇਆ ਕਿ ਨਹੀਂ ਲੱਗ ਗਿਆ ਚੁੱਕ ਕੇ ਵਰਤਾ ਕੇ ਆਹੋ ਉਹ ਅਕਤੂਬਰ ਦੇ ਬਣਾ ਲੈਂਦੇ ਹੋ। चलो हम दूसरा शुरू कर देंगे पहले वाला। दूसरा तेल लाओ बेशक तेल लाओ कोई ये लंबी ये पहले सिलाई हुई है ना, सिर्फ शो ही कराना था। हाँ जी हो गई पिछो इधर लाल हो जाए। ओए आ बच्चन जी आ
जैसे दुकान में बना सकते हैं कि no se dipende ci vedi un bel tornati así चलो कर दे शुरू बिस्मिल्लाह
ਹਾਂਜੀ